ਇਹਨਾਂ ਨੂੰ ਜਦੋਂ ਗਰਮੀ ਦੇ ਵਿੱਚ ਅਸੀਂ ਕੈਦ ਕਰਦੇ ਹਾਂ ਤਾਂ ਇਸ ਤੋਂ ਵੱਡਾ ਪਾਪ ਕੋਈ ਨਹੀਂ ਹੈ। ਮੇਰਾ ਨਾਮ ਹੈ ਜੀ ਸਰਬਜੀਤ ਸਿੰਘ ਸੋਨੂੰ ਜੰਡਿਆਲਾ। ਸੋਨੂੰਜੀਤ, ਕਿੱਦਾਂ ਮਨ ਦੇ ਵਿੱਚ ਆਇਆ ਇਹ ਚੀਜ਼ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਕੋਲ? ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਜੀ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ। ਅੱਜ ਗਰਮੀ ਤੁਸੀਂ ਟੈਂਪਰੇਚਰ ਵੇਖੋ 46-47 ਹੋ ਗਿਆ, ਜਿੱਥੇ ਬੰਦਿਆਂ ਦਾ ਘਰਾਂ 'ਚ ਰਹਿਣਾ ਔਖਾ ਹੋ ਗਿਆ, ਇਹ ਬੇਜ਼ਬਾਨ ਜਾਨਵਰਾਂ ਨੂੰ ਜਿਹੜਾ ਕੈਦ ਕਰਕੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ। ਔਰ ਬਹੁਤ ਮਾੜੀ ਗੱਲ ਆ ਕਿ ਜੇਕਰ ਅਸੀਂ ਇਹਨਾਂ ਬੇਜ਼ਬਾਨ ਜਾਨਵਰਾਂ ਨੂੰ ਬਾਜ਼ਾਰਾਂ ਦੇ ਵਿੱਚ ਵੇਚਾਂਗੇ, ਇਹ ਪਰਿੰਦੇ ਜਿਹੜੇ ਆ ਕਿਸੇ ਦੇ ਸ਼ੌਂਕ ਲਈ ਨਹੀਂ ਆ, ਇਹ ਅਸਮਾਨਾਂ 'ਚ ਉਡਾਰੀਆਂ ਲਾਉਣ ਲਈ ਆ। ਔਰ ਇਹ ਅਸਮਾਨਾਂ 'ਚ ਹੀ ਚੰਗੇ ਲੱਗਦੇ ਆ, ਜੇ ਲੋਕਾਂ ਨੇ ਆਪਣੇ ਸ਼ੌਂਕ ਦੇ ਲਈ ਇਹਨਾਂ ਨੂੰ ਘਰਾਂ ਦੇ ਵਿੱਚ ਕੈਦ ਕਰਕੇ ਰੱਖਿਆ, ਜੇਕਰ ਕਿਸੇ ਬੰਦੇ ਨੂੰ ਕੈਦ ਕੀਤਾ ਜਾਵੇ ਤਾਂ ਕਿਵੇਂ ਦਾ ਲੱਗੂਗਾ? ਅੱਜ ਪਰਮਾਤਮਾ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਅਤੇ ਇਹਨਾਂ ਨੂੰ ਛੱਡਣ ਲੱਗੇ ਹਾਂ, ਕਿਉਂਕਿ ਇਹ ਅਸਮਾਨ ਦੇ ਵਿੱਚ ਹੀ ਚੰਗੇ ਲੱਗਦੇ। ਜਦੋਂ ਇਹ ਚਿੜੀਆਂ ਸਾਡੇ ਆਲੇ ਦੁਆਲੇ ਹੁੰਦੀਆਂ ਸੀ ਘਰਾਂ ਦੇ, ਅਤੇ ਅੱਜ ਅਸੀਂ ਕੋਠਿਆਂ ਦੇ ਉੱਤੇ ਬਰਤਨ ਰੱਖਦੇ ਹਾਂ ਮਿੱਟੀ ਦੇ ਵੀ ਚਿੜੀਆਂ ਆਉਣਗੀਆਂ ਪਾਣੀ ਪੀਣਗੀਆਂ, ਪਰ ਜੇ ਚਿੜੀਆਂ ਹੋਣਗੀਆਂ ਨਹੀਂ ਤਾਂ ਪਾਣੀ ਕੌਣ ਪੀਊਗਾ ਆਣ ਕੇ? ਅਤੇ ਚਿੜੀਆਂ ਭਰਾਓ ਸਾਰੀਆਂ ਅੱਜ ਲੋਕਾਂ ਨੇ ਕੈਦ ਕਰਕੇ ਰੱਖੀਆਂ ਸ਼ੌਂਕ ਦੇ ਲਈ, ਅਮੀਰ ਲੋਕਾਂ ਦੇ ਸ਼ੌਂਕ ਆ, ਅਤੇ ਬਾਜ਼ਾਰਾਂ ਦੇ ਵਿੱਚ ਵਿਕ ਰਹੀਆਂ। ਸਰਕਾਰ ਇਹਦੇ ਵੱਲ ਧਿਆਨ ਦੇਵੇ ਔਰ ਸਖਤ ਕਾਰਵਾਈ ਕਰੇ ਜਿਹੜੇ ਇਹਨਾਂ ਨੂੰ ਬੇਜ਼ਬਾਨਾਂ ਨੂੰ ਕੈਦ ਕਰਦੇ ਆ। ਇਹ ਬੇਜ਼ਬਾਨ ਜਿਹੜੇ ਆ ਅਸਮਾਨਾਂ 'ਚ ਉਡਾਰੀਆਂ ਲਾਉਂਦੇ ਚੰਗੇ ਲੱਗਦੇ ਆ, ਇਸ ਕਰਕੇ ਇਹਨਾਂ ਨੂੰ ਕੈਦ ਨਾ ਕਰੀਏ। ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਜਿਹੜਾ ਸ਼ਲਾਘਾਯੋਗ ਉਪਰਾਲਾ ਤੁਸੀਂ ਕੀਤਾ ਵਾ ਇਹ ਵਿਖਾਉਣ ਲੱਗੇ ਜੇ, ਅਤੇ ਮੇਰੀ ਸਾਰੇ ਹੀ ਸਮਾਜ ਸੇਵੀ ਲੋਕਾਂ ਨੂੰ ਬੇਨਤੀ ਆ ਕਿ ਭਰਾਓ, ਇਹ ਜਿੱਥੇ ਜਿੱਥੇ ਬਾਜ਼ਾਰਾਂ 'ਚ ਕੋਈ ਵੇਚ ਰਿਹਾ ਇਹਨਾਂ ਨੂੰ ਛਡਾ ਕੇ ਅਤੇ ਆਜ਼ਾਦ ਕਰੋ, ਇਹ ਬਹੁਤ ਸੀਸਾਂ ਦੇਣਗੀਆਂ। ਇਹ ਕਿੰਨੀਆਂ ਚਿੜੀਆਂ ਤੁਹਾਡੇ ਛੱਡੀ ਗਈਆਂ? 150 ਛੱਡੀ ਗਈ, 1000 ਛੱਡੀ ਗਈ। ਇਹ ਜਿਹੜੀਆਂ ਜੀ ਅਸੀਂ ਕੁਛ ਪਹਿਲਾਂ ਛੱਡਤੀਆਂ ਸੀ ਲੈ ਕੇ, ਕੁਛ ਜਿਹੜੇ ਹੋਰ ਵੀ ਸੀਗੇ ਕਬੂਤਰ ਵਗੈਰਾ ਅਤੇ ਕੁਛ ਜਿਹੜੇ ਆਪਣਾ ਪੈਰਟ ਸੀਗੇ, ਅਤੇ ਇਹ ਜਿਹੜੀਆਂ ਵਾ ਇਹ 50-60 ਤਾਂ ਅਸੀਂ ਪਹਿਲਾਂ ਛੱਡਤੀਆਂ, ਅਤੇ 25-30 ਜਿਹੜੀਆਂ ਹੁਣ ਅਸੀਂ ਜਿਹੜੀਆਂ ਛੱਡਣ ਲੱਗੇ ਹਾਂ, ਜਿੰਨੀਆਂ ਜਿੰਨੀਆਂ ਸਾਨੂੰ ਜਿੱਥੋਂ ਮਿਲੀਆਂ ਸੀ ਛੱਡਤੀਆਂ। ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਬਿਲਕੁਲ, ਮੇਰਾ ਮੈਸੇਜ ਇਹੀ ਆ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਤੋਂ ਸ਼ੁਰੂਆਤ ਕੀਤੀ, ਉਮੀਦ ਕਰਦੇ ਹਾਂ ਕਿ ਇਹ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋਊਗੀ। ਜਿਹੜੀਆਂ ਚਿੜੀਆਂ ਸਾਡੀਆਂ ਮਿੱਤਰ ਸੀ ਅਤੇ ਜਦੋਂ ਸਵੇਰੇ ਅੰਮ੍ਰਿਤ ਵੇਲੇ ਚੂਕਦੀਆਂ ਸੀ ਤਾਂ ਸਾਡੇ ਕੰਨਾਂ 'ਚ ਆਵਾਜ਼ ਪੈਂਦੀ ਹੁੰਦੀ ਸੀ ਨਾਲੇ ਗੁਰਬਾਣੀ ਦੀ ਨਾਲੇ ਚਿੜੀਆਂ ਦੀ, ਅਤੇ ਅੱਜ ਕਿਤੇ ਨਾ ਕਿਤੇ ਉਹ ਸਾਡੇ ਤੋਂ ਦੂਰ ਹੋ ਗਈਆਂ। ਅਤੇ ਭਰਾਓ, ਆਓ ਸਾਰੇ ਰਲ ਕੇ ਉਪਰਾਲਾ ਕਰੀਏ ਅਤੇ ਇਹਨਾਂ ਨੂੰ ਵਿਚਾਰਿਆਂ ਨੂੰ, ਬੇਜ਼ਬਾਨ ਪਰਿੰਦਿਆਂ ਨੂੰ ਆਜ਼ਾਦ ਕਰੀਏ, ਅਸਮਾਨ 'ਚ ਉਡਾਰੀਆਂ ਲਾਉਣ, ਕਿਉਂਕਿ ਜਦੋਂ ਕਿਤੇ ਕਿਸੇ ਨੂੰ ਨਜਾਇਜ਼ ਕੋਈ ਕੇਸ ਪੈ ਜਾਵੇ ਸਜ਼ਾ ਹੁੰਦੀ ਹੈ ਨਾ, ਉਹਨੂੰ ਪੁੱਛ ਕੇ ਵੇਖੋ ਉਹਦੇ ਲਈ ਇੱਕ ਇੱਕ ਮਿੰਟ ਅਤੇ ਇੱਕ ਇੱਕ ਦਿਨ ਜਿਹੜਾ ਵਾ ਕਿੱਦਾਂ ਦਾ ਅੰਦਰ ਲੰਘਦਾ। ਇਸ ਕਰਕੇ ਇਹ ਵੀ ਇਹ ਬੋਲ ਨਹੀਂ ਸਕਦੇ ਇਹਨਾਂ ਨੂੰ ਭੁੱਖ ਲੱਗੀ ਆ ਕਿੱਦਾਂ ਵਾ, ਇਹ ਵਿਚਾਰੇ ਉੱਥੇ ਖੁਸ਼ੀ ਹੋ ਰਹੀ ਤੁਸੀਂ ਛੱਡ ਰਹੇ? ਬਹੁਤ ਖੁਸ਼ੀ ਹੋ ਰਹੀ, ਮੈਂ ਦੱਸ ਹੀ ਨਹੀਂ ਸਕਦਾ ਵੀ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇਹੀ ਬੇਨਤੀ ਕਰੂੰ ਕਿ ਭਰਾਓ, ਤੁਹਾਡੇ ਮਨ ਨੂੰ ਸਕੂਨ ਜ਼ਰੂਰ ਮਿਲੂਗਾ ਇਹਨਾਂ ਨੂੰ ਆਜ਼ਾਦ ਕਰਕੇ। ਇਹ ਜਿੱਥੋਂ ਜਿੱਥੋਂ ਤੁਹਾਨੂੰ ਮਿਲਦੀਆਂ ਚਾਹੇ 2, 4, 5 ਇਹਨਾਂ ਨੂੰ ਛੱਡ ਦਿਆ ਕਰੋ ਲੈ ਕੇ। ਧੰਨਵਾਦ ਜੀ। ਇਹਨਾਂ ਨੂੰ ਜਦੋਂ ਗਰਮੀ ਦੇ ਵਿੱਚ ਅਸੀਂ ਕੈਦ ਕਰਦੇ ਹਾਂ ਤਾਂ ਇਸ ਤੋਂ ਵੱਡਾ ਪਾਪ ਕੋਈ ਨਹੀਂ ਹੈ। ਇਹਨਾਂ ਬੇਜ਼ਬਾਨ ਪਰਿੰਦਿਆਂ ਨੂੰ ਆਜ਼ਾਦ ਕਰੋ, ਇਸ ਤੋਂ ਵੱਡਾ ਪੁੰਨ ਵਾਲਾ ਕੰਮ ਮੇਰੇ ਹਿਸਾਬ ਨਾਲ ਕੋਈ ਨਹੀਂ ਹੋ ਸਕਦਾ।